ਸਰਪੰਚ ਕਿੱਥੇ ਪਿੱਛੇ ਰਹਿੰਦਾ ਤੇ ਉਹਦੇ ਬਿਨਾਂ ਇਹ ਸਲਾਈਡ ਅਧੂਰੀ ਸੀ। ਵਾਰੀ ਸਭ ਦੀ ਆਂਦੀ ਤੇ ਕਿਹੜਾ ਮੈਂ ਵੀ ਮਾਰ ਲਿਆ। ਸੋ ਜੀ ਪਾਵਲੋ ਪਾਲ ਵਾਲੀ ਟ੍ਰੇਨ ਸਾਨੂੰ ਵੀ ਮਿਲੀ ਤੇ ਸਾਨੂੰ ਇਹ ਨਹੀਂ ਪਤਾ ਲੱਗਿਆ ਬੀਬੀ ਹਾਏ ਬੋਲਾ ਦੀ ਜਾ ਪਾਏ। ਇਸ ਇਲਾਕੇ 'ਚ ਆ ਕੇ ਮਹਾਰਾਸ਼ਟਰ ਦੇ ਕਲਚਰ ਵਾਲੇ ਕਾਫੀ ਕੁਝ ਪਤਾ ਲੱਗਿਆ ਜੀ। ਸੋ ਜੀ ਇਹ ਆ ਪੌੜੀ ਜਿਹਦੇ ਬਿਨਾਂ ਅਕੈਡਮੀ ਵਾਲਿਆਂ ਦੀ ਜ਼ਿੰਦਗੀ ਹੀ ਅਧੂਰੀ। ਇਸ ਇਲਾਕੇ ਦੇ ਜੰਗਲ ਤੇ ਸਾਡੇ ਇਲਾਕੇ ਦੇ ਜੰਗਲ ਸੇਮ ਹੀ ਹੈ ਤੇ ਇੱਕ ਵਾਰ ਫਿਰ ਤੋਂ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਤੇ ਇਕੱਠੇ ਅੱਗੇ ਵਧਣ ਲੱਗ ਪਏ ਤੇ ਕਿਸੇ ਨੂੰ ਕੁਝ ਪਤਾ ਨਹੀਂ ਹੈ ਕਿੱਥੇ ਚੱਲੇ ਹੋ, ਬਸ ਰੱਬ ਦਾ ਨਾਂ ਲੈ ਕੇ ਅੱਗੇ ਵਧੀ ਜਾ ਰਹੇ। ਰਸਤੇ 'ਚ ਆਏ ਇੱਕ ਬੋਰਡ ਤੇ ਲਿਖਿਆ ਹਨੀਮੂਨ ਪੁਆਇੰਟ ਤੇ ਹਨੀਮੂਨ ਪੁਆਇੰਟ ਜਾਏਗਾ ਕਿਆ ਕਰਨਾ। ਮਾਈਨਾਮਾਈਟ ਕਹਿੰਦਾ ਮੈਂ ਲੇਕ ਦੇਖਣੀ, ਸਾਰੇ ਲੇਕ ਦੇਖਣ ਚੱਲ ਪਏ।